थाने ने दो टीके लाए, एक चीचड़ा का एक बुखार का, ये लाता एंटीबायोटिक। कैंची मार दे उन्हें। बिस्मिल्लाहिर्रहमानिर्रहीम। अस्सलाम वालेकुम साहब, दोस्तों सुनाओ क्या हाल चाल है, सारे ठीक ठाक हो? कल का ना मौसम खराब होया फुल्ली, नाले कल वाल छाल कटा गए, देख निके निके कटाते, निके निके सोने लाते हैं, उलझन होंगी सी गर्मी की वजह तो रब ने हम मौसम एन फुल ठंडा किया। इधरों हले भी बदल है, रात का मौसम खराब ही है। इन्ना अगर सैल ही मोगिया, मैं क्या मेरा ब्याह गई इन्होंने पा, क्योंकि मौसम ठंडा बाहर ही रहने सारे, अज झोटियां के छावे बन लिया ना, अज ही बननी नाले वाटर सप्लाई का पानी आया वह भरने टेंगी, वो साड़ी मानो भी बीमार हुई, निकी बच्ची नहीं साड़ी बीमार हुई, इन्हें बुखार होया, वो बैठी बेचारी इन्हें बुखार होया, टीका शीका लाने मना दुध भी इन नहीं पीता है, लावे हूँ दोपहर में इन हूँ टीका शीका लाने, ये छोटू भी साड़ा मछला ठीक है खा रहे ने पट्ठे ही आओ। अच्छा इधर लिया छड़ता वड्डिया च, अभी क्या इतने हरा भुरा खाएगा राजी हो जाएगा, पहला होंगे ही वड्डिया हों। अच्छा उधर मैं मुर्गियां भी छड़े आया वा, सारिया चू चू चूचे कर लगे ही मैं छड़े आया सारे, बदल भी गजन दे तो पट्ठे भी हले लैके आने, नाश्ता नुश्ता कर रहे हैं, जाती मौसम भी साफ हो जाएगा फिर निकलते हैं मेरा ब्याह। नाले बिल्ली भी छड़ गए हैं कल फाड़ के, होर कोई दो तीन बिल्लियां फिर दी वो भी फाड़नी है। इधर मैं आ गया वहां ते सारे ही फिर दी हैं मुर्गियां, एक को थोड़ी फिर दी तो ही खुड़ियां जवाड़ी, खुड़ियां जवाड़ दे इदा इथे इन्हें खलोया होंदा, अरे काम चल चल कुत्ती भौंकी जानी है भी, दिमाग तेरा खरा की गल है, चंडा खानी है भौंकी जानी। खुड़ियां जवाड़ी ठंड लगती है ते हैं, मेरा इरादा इन्हों खुडिया ही वाड़ दवा निके कि चूचे बीमार ना हो, ऐसी कर दा। बारिश फुल ही आ गई, हले पट्ठे भी लिया वाले पता नहीं हूँ कि लिया होंगे, मोटरसाइकिल ते अज आया मेरा ब्याह गए, मैं आना होना है रेहड़ी दे, क्योंकि मुंशी नहीं सी आता होंगे मेरा बे, हूँ मुंशी ने मगर रेहड़ी लियानी है तो मैं मोटरसाइकिल आया, कल भी मैं मोटरसाइकिल आया क्योंकि टोपे गया इस वजह तो, चाचा इकबाल पहले तो ही आके बैठा पता नहीं कदों आके बैठा, पूछना चाचा इकबाल बदल फे आ गया अगर धुप निकल आई फुली, मैं सौ गया तो फिर जाग आई, मैं निकली चूचिया निकल दाना छना पा के सारे, मैं इतने मेरा बिलेट होना है सोया था ना, मैं पाया छांगरा रहा एक मुर्गी रही, बस उन्हें जाके खिलावे दाना छाना, बदल फे फुल ही आ बड़ा नज़ारा सोहना या खूबसूरत नज़ारा है ना। हाय हाय चाचा इकबाल मेरी जान, क्या हाल चाल है, होर सेहत भी ठीक है, कितों का आया वा, बस कितों का आया वा, माशाल्लाह मौसम चेक करो पूरा ठंडा। Oh, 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 oh
ਤੂੰ ਵੱਡ ਪੱਠੇ ਤੇ ਮੈਂ ਸਾਰੇ ਪਹਿਲਾਂ ਬੱਦਲ ਬਹੁਤ ਆਉਂਦੇ ਆ ਤੇ ਇਧਰੋਂ ਬੱਦਲ ਬਹੁਤ ਆਉਂਦੇ ਆ ਹਾਂ ਨਿਕਲੀਏ ਗਾਂ ਚਲੀਏ ਆਹੋ ਕਿੰਨੇ ਵੱਡ ਹੋਇਆ ਮੈਂ ਪਾ ਲੈਣਾ ਵਾ ਮੁੰਛ ਦੇ ਆਉਂਦਿਆਂ ਤੱਕ ਨਹੀਂ ਹਲੇ ਘਰੇ ਉਹਨੂੰ ਮੈਂ ਕਹਿ ਕੇ ਆਈ ਵੀ ਤੁਰ ਪਾ ਹਲੇ ਵੱਡੇ ਅੰਦਰ ਹੀ ਖਲੋਤਾ ਸੀ ਪਿਆ ਸੀ ਪਾਈ ਆਪਾਂ ਬਾਬਾ ਜੀ ਜਾ ਕੇ ਸਹਿ ਲਈ ਆਹ ਕਿਆ ਖੂਬਸੂਰਤ ਨਜ਼ਾਰਾ ਦੇਖ ਲਓ ਇੱਧਰ ਬੂਟੀ ਛੂਟੀ ਕਿੱਦਾਂ ਹੋਈ ਸਾਰੀ ਵਿੱਚ ਜਿਖੀ ਦਾ ਹੀ ਬਣਿਆ ਇੱਥੇ ਬੂਟੀ ਦਾ ਬਹੁਤ ਉੱਗੀ ਪਿਛਲੇ ਸਾਲ ਵੀ ਬਹੁਤ ਸੀ ਯਾਰ ਕਿ ਫਿਰ ਉੱਗਾ ਹੀ ਬਹੁਤ ਕਿੜੀ ਕਿੜੀ ਹੋਈ ਹੈ ਇਹਨੂੰ ਰੋਂਡ ਅਪ ਸਪਰੇ ਵੱਜੂਗੀ ਬੂਟੀ ਨੂੰ ਤਾਂ ਫਿਰ ਖਤਮ ਹੋਣੀ ਉੱਦਾਂ ਨਹੀਂ ਹੋਣੀ ਜੇ ਆਪਾਂ ਪਾਈਏ ਸਾਰੇ ਇੱਕ ਆਹ ਵੱਢ ਗਈ ਹੈ ਅਤੇ ਇੱਕ ਉਹ ਵੱਢ ਕੇ ਉੱਤੇ ਰੱਖਦੀ ਸੈਲੇ ਸੁਲੇ ਪਾ ਕੇ ਲਿਆਏ ਹਾਂ ਅਸੀਂ ਖੋਲੀ ਠੰਡਾ ਬੜੀ ਚਸ ਆਉਂਦੀ ਇੱਥੇ ਮੇਰਾ ਬਹਿਣ ਸਕੂਨ ਠੰਡੀ ਹਵਾ ਚੱਲਦੀ ਬਾਬਾ ਜੀ ਐ ਬਾਦਲ ਚੈੱਕ ਕਰੋ ਬੱਦਲ ਤੁਸੀਂ ਕਿਆ ਖੂਬਸੂਰਤ ਨਜ਼ਾਰਾ ਪੇਸ਼ ਕਰਨ ਦੇ ਹੈ ਉਹ ਖਲੋਤਾ ਸਾਡਾ ਸ਼ੇਰ ਇੱਦਾਂ ਹੀ ਵੱਡੇ ਭਾਈ ਨੇ ਕਿਹਾ ਯਾਰ ਧੜ ਦੇਖ ਕੇ ਜਾਈ ਕਿਤੇ ਮਿੱਟੀ ਮੁੱਟੀ ਤਾਂ ਨਹੀਂ ਉੜੀ ਬਿਲਕੁਲ ਸਹੀ ਆ ਮਾਸ਼ਾ ਧੜ ਪਿੱਟੀ ਉਹਨਾਂ ਨੇ ਚੰਗੀ ਤੁਨ ਕੇ ਪਾਈ ਸੀ ਅਤੇ ਉੱਤੋਂ ਆ ਥੋੜ੍ਹੀ ਜਿਹੀ ਖਰਾਬ ਹੈ ਉਹ ਦੌੜਦਾ ਆਇਆ ਮੈਂ ਕਣੀਆਂ ਵੀ ਪੈਣ ਲਈਆਂ ਉਹ ਉੱਤੋਂ ਆ ਥੋੜ੍ਹੀ ਜਿਹੀ ਬਾਕੀ ਸੈੱਟ ਆ ਮਾਸ਼ਾ ਲਾ ਉਹ ਉੱਥੋਂ ਆ ਥੋੜ੍ਹੀ ਜਿਹੀ ਤਿਣਾ ਹੈ ਉੱਥੇ ਮਿੱਟੀ ਪਾ ਦਾਂਗੇ ਉੱਤੇ ਚੜ੍ਹਨਾ ਨਹੀਂ ਗਾ ਕਿਉਂਕਿ ਉਹ ਬਹਿ ਜਾਣੀ ਹੈ ਫਿਰ ਸਾਰੀ ਖਰਾਬ ਹੋ ਜਾਣੀ ਇੰਨਾ ਸੋਹਣਾ ਲੱਗਣ ਦਿਆ ਹੈ ਨਾ ਸਫਾਈ ਵੀ ਥੱਲਿਓਂ ਕਰਤੀ ਅਤੇ ਆਹ ਕਿਹੜੇ ਨੇ ਹੁਣ ਪੈਪ ਆਹ ਇੱਥੇ ਬੰਦਤਾ ਸਾਰੀਆਂ ਹੈ ਨਾ ਖੁਰਲੀ ਦੇ ਉੱਤੋਂ ਹੀ ਟੱਪ ਕੇ ਬਾਹਰ ਆ ਗਈਆਂ ਅੱਬੂ ਦੱਸਣ ਦੇ ਅੱਜ ਅਤੇ ਇੱਥੇ ਆਹ ਸੋਟੀ ਬੰਦਤੀ ਇੱਥੋਂ ਜੇ ਟੱਪਣਗੀਆਂ ਅਤੇ ਹੋਰ ਕੋਈ ਡੰਡਾ ਬੰਦ ਆਂਗੇ ਅਤੇ ਇਹਨਾਂ ਦਾ ਰੱਖਣਾ ਵੀ ਖੁੱਲ੍ਹਾ ਕਰਤਾ ਆਹ ਕਿਹੜੀਆਂ ਦਾ ਪਹਿਲੇ ਇੱਥੋਂ ਆਹ ਲੈ ਕੇ ਆਹ ਲੈਣ ਸੀ ਨਾ ਉਹ ਵੀ ਖੋਲ੍ਹਤੀ ਗਾਰਾਂ ਬਹੁਤ ਕਰਦੀਆਂ ਸੀ ਥੋੜ੍ਹੀ ਜਗ੍ਹਾ ਸੀ ਨਾ ਤਿੰਨਾਂ ਚਾਰਾਂ ਵਾਸਤੇ ਵੱਡੀਆਂ ਗਾਵਾਂ ਨਾ ਤਾਏ ਕਰਕੇ ਅਤੇ ਉੱਧਰ ਬੰਦਤਾ ਸਾਰਾ ਸਿਸਟਮ ਕਰਤਾ ਉਹਨਾਂ ਨੇ ਬੈਠੀਆਂ ਅੰਦਰ ਸਕੂਨ ਆਵਾਂਗੇ ਕਿਉਂਕਿ ਨਰਮ ਜਗ੍ਹਾ ਨਾ ਸੁੱਕੀ ਜਗ੍ਹਾ ਅੰਦਰ ਸ਼ਹਿਜ਼ਾਦਾ ਬੈਠਾ ਮਾਸ਼ਾਅੱਲਾ ਸਾਡਾ ਤੁਮ ਹਲੇ ਵੀ ਖਰਾਬ ਹੀ ਅਸੀਂ ਕਿਹਾ ਜੁਮਾਂ ਪੜ੍ਹ ਕੇ ਫਿਰ ਪੱਠੇ ਪੁੱਠੇ ਪਾਵਾਂਗੇ ਸਾਰਿਆਂ ਨੂੰ ਬੱਚੀ ਹਲੇ ਠੀਕ ਨਹੀਂ ਹੋਈ ਨਿੱਕੀ ਡਾਕਟਰ ਨੇ ਆਉਣਾ ਵਾ ਤਕਰੀਬਨ ਘੰਟੇ ਤੱਕ ਫਿਰ ਬੁਖਾਰਾਂ ਨੂੰ ਚੈੱਕ ਕਰਾਵਾਂਗੇ ਦੁੱਧ ਵੀ ਨਹੀਂ ਪੀਤਾ ਉਹਨੇ ਅਤੇ ਰੇੜੀ 'ਤੇ ਛਾਪਰ ਪਾ ਦਿੱਤਾ ਵਾ ਬਾਰਿਸ਼ ਨਾ ਭਿੱਜੇ ਨਾ ਅਤੇ ਉੱਧਰ ਮੁਰਗੀਆਂ ਨੇ ਕਿਹੜੀਆਂ ਰਹਿੰਦੀਆਂ ਦਾਣਾ ਛਾਣਾ ਖਵਾਉਣ ਉਹਨਾਂ ਨੂੰ ਖਵਾਇਆ ਵਾ ਮੈਂ ਮਾਸ਼ਾਅੱਲਾ ਅੱਗੇ ਨਾਲੋਂ ਬਿਹਤਰ ਆ ਉਹ ਉੱਥੋਂ ਨੁੱਕਰ 'ਚ ਉੱਠ ਕੇ ਆਪ ਹੀ ਇੱਥੇ ਆਈ ਆ ਲੰਮੇ ਪਈ ਸੀ ਰਾਤ ਦੀ ਫੁੱਲੀ ਮੈਂ ਪਤਾ ਨਹੀਂ ਕੀ ਗੱਲ ਆ ਹੁਣ ਗਾਲੀ ਵੀ ਕਰਦੀ ਆ ਮਾਸ਼ਾਅੱਲਾ ਗਾਲੀ ਵੀ ਕਰਨ ਦੇ ਮਾਸ਼ਾਅੱਲਾ ਫੁੱਲੀ ਅੱਗੇ ਨਾਲ ਬਹੁਤ ਸੈੱਟ ਆ ਡਾਕਟਰ ਸਾਹਿਬ ਵੀ ਆ ਗਏ ਇੱਧਰ ਵਾਹਲੇਕਮ ਸਲਾਮ ਜੀ ਡਾਕਟਰ ਸਾਹਿਬ ਸੁਣਾਓ ਬੜੀ ਦੇਰ ਬਾਅਦ ਨਜ਼ਰ ਆਏ ਹੈ ਡਾਕਟਰ ਸਾਹਿਬ ਬੜੀ ਦੇਰ ਬਾਅਦ ਨਜ਼ਰ ਆਏ ਸ਼ੁਕਰ ਤੂੰ ਮੈਂ ਤਾਂ ਨਹਾਉਂਦਾ ਨਾ ਰੋਜ਼ ਨਹਾਈਦਾ ਅੱਲਾ ਦੀ ਕਸਮ ਰੋਜ਼ ਨਹਾਈਦਾ ਚਲੋ ਨਹਾਉਂਦੇ ਤਾਂ ਹੈਗੇ ਨਾ ਈਦ ਦੀਦੀ ਚਲੋ ਨਹਾਉਂਦੇ ਹਾਂ ਜਿਵੇਂ ਜਿਵੇਂ ਨਹਾਈਦਾ ਲਾਓ ਚੈੱਕ ਕਰੋ ਉਹਨੂੰ ਫਿਰ ਬੁਖਾਰ ਚੈੱਕ ਕਰੋ ਹੁਣ ਉਹਦਾ ਸਵੇਰੇ ਚੈੱਕ ਕੀਤਾ 103 ਤੇ ਸੀ ਉਹਦਾ ਆਹ ਕਿਹੜੀ ਰਾਤੀ ਫੁੱਲ ਹੀ ਲੰਮੇ ਪਈ ਸੀ ਇਹ ਹਿੱਲਣੀ ਨਹੀਂ ਦੇਈ ਸੀਗੀ ਕੈਂਚੀ ਮਾਰਦੇ ਉਹਨੂੰ ਸਾਨੂੰ ਦੋ ਟੀਕੇ ਲਾਏ ਇੱਕ ਚੀਚੜਾਂ ਦਾ ਇੱਕ ਬੁਖਾਰ ਦਾ ਇਹਦੇ ਲਾ ਦਿੱਤਾ ਐਂਟੀਬਾਇਓਟਿਕ ਹੁਣ ਸੈੱਟ ਹੋ ਜਾਏਗੀ ਮਾਸ਼ਾਅੱਲਾ ਪੇਟ ਵੀ ਇਹਦਾ ਥੋੜ੍ਹਾ ਜਿਹਾ ਖਰਾਬ ਆ ਮਾਣੋ ਦਾ ਬੈਠੀ ਹੁਣ ਸਕੂਨ ਨਾਲ ਬਾਕੀਆਂ ਦੇ ਵੀ ਚੀਚੜਾਂ ਦੇ ਸਾਰਿਆਂ ਦੇ ਟੀਕੇ ਲਾ ਦਿੱਤੇ ਓਹੋ ਡਰਦੇ ਕਿੱਦਾਂ ਵਾ ਅੱਜ ਲੇਟ ਹੋ ਗਈ ਕਿਉਂਕਿ ਬਿਜਲੀ ਚਲ ਗਈ ਸੀਗੀ ਇਹ ਸੋਇਆ ਤੋਂ ਉਹ ਮਾਣੋ ਹੁਣ ਅੱਗੇ ਨਾਲ ਕੁਛ ਬਿਹਤਰ ਇਹਨੇ ਦੁੱਧ ਵੀ ਮਾਸ਼ਾਅੱਲਾ ਪੀ ਲਿਆ ਵਾ ਮਾਣੋ ਨੇ ਉਹ ਬੈਠੀ ਸਾਡੀ ਮਾਣੋ ਬੱਚੀ ਇੱਧਰ ਦੇਖੋ ਮੈਂ ਜੁਗਾੜ ਲਾਇਆ
ਇੱਧਰਲਾ ਕਣਕਾ ਆ ਰਹਿਣਾ ਉਹਦੇ ਵਿੱਚ ਦੁੱਧ ਸੀਗਾ ਅਤੇ ਆਹ ਕਿਹੜੇ ਪੈਰ ਥਾਣੀ ਹਵਾ ਨਿਕਲਦੀ ਨਾ ਸਾਰ ਪ੍ਰੈਸ਼ਰ ਬਣਦਾ ਉਹ 'ਚ ਮੈਂ ਆਹ ਕੱਪੜਾ ਦੇ ਦਿੱਤਾ ਘਾਹ ਨਿਕਲ ਨਹੀਂ ਪੂਰੇ ਭਾਰਾਂ ਨਾਲ ਨਿਕੋ ਤੇ ਧਾਰ ਵੀ ਸਲੋ ਨਿਕਲਦੀ ਹੈ ਇਹਦੀ ਪੁੱਤ ਹੁਣ ਨਹੀਂ ਟੱਪ ਹੋਣਾ ਤੁਹਾਡੇ ਕੋਲ ਇੱਧਰ ਨਹੀਂ ਆ ਹੋਣਾ ਕੰਮ ਤੁਹਾਡਾ ਕਰਤਾ ਉੱਦਾਂ ਹੀ ਇੱਧਰ ਹੀ ਰਿਹਾ ਕਰੋਗੀਆਂ ਸਾਰੀਆਂ ਤੁਸੀਂ ਵਿਊ ਚੈੱਕ ਕਰੋ ਬਾਬਾ ਜੀ ਇੱਧਰ ਵਿਊ ਮਾਸ਼ਾਅੱਲਾ ਛੱਤ 'ਤੇ ਖੜਾ ਵਾਂ ਵਿਊ ਚੈੱਕ ਕਰੋ ਇੱਧਰ ਉਹ ਕਹਿੰਦਾ ਬੱਕਰੀ ਨੂੰ ਹਰੇ ਪੱਠੇ ਪਾ ਦੇ ਹੋਰ ਰੱਜੀਆਂ ਨਹੀਂ ਹਲੇ ਅਤੇ ਮੈਂ ਫਿਰ ਆ ਕੇ ਇਹਨਾਂ ਨੂੰ ਹਰੇ ਪੱਠੇ ਥੋੜ੍ਹੇ ਪਾਤੇ ਵਿੱਚ ਹਲਕੇ ਜਿਹੇ ਪਏ ਸੀ ਉਹਨਾਂ ਵਿੱਚ ਮਿਕਸ ਕਰਤੇ ਹਲਕੇ ਫੁਲਕੇ ਖਾ ਲੈਣੇ ਇਹਨਾਂ ਨੂੰ ਮਾਸ਼ਾਅੱਲਾ ਇੱਧਰ ਕਿੱਦਾਂ ਜੁੜੇ ਹੀ ਮਾਸ਼ਾਅੱਲਾ ਹੈ ਛੋਟਿਆਂ ਨੂੰ ਵੀ ਅੱਬੂ ਕਹਿੰਦਾ ਛੋਟੇ ਨਹੀਂ ਉੱਧਰਲੇ ਕਿਹੜੇ ਉਹਨਾਂ ਨੂੰ ਵੀ ਅੱਬੂ ਕਹਿੰਦਾ ਪੱਠੇ ਪਾ ਦੇ ਨਾਲ ਹੀ ਫਿਰ ਅੱਜ ਦੇ ਵਲੋਗ ਦਾ ਐਂਡ ਕਰਦੇ ਅੱਜ ਦਾ ਵਲੋਗ ਪਸੰਦ ਆਇਆ ਵਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਮਿਲਣਾ ਕੱਲ੍ਹ ਨੂੰ ਅਗਲੇ ਵਲੋਗ ਅੱਲਾ ਹਾਫਿਜ਼ ਖਾਲੋ ਖਾਲੋ ਸ਼ਹਿਜ਼ਾਦੇ ਹੋ ਪੱਠੇ ਤੂੰ ਗੇੜੇ ਹੀ ਕੱਢੀ ਖਾਈ ਨਾ ਕਿਤੇ ਪੱਠੇ ਆਹੀ ਰਹਿ ਗਈਆਂ ਬੱਕਰੀਆਂ ਵਿੱਚੋਂ ਵੇਚ ਬੂਜ ਦਿੱਤੀਆਂ ਸੀ ਸਾਰੀਆਂ ਉਹ ਵੱਡਾ ਬੱਕਰਾ ਵੀ ਵੇਚ ਦੇਣਾ ਸਾਰੀਆਂ ਖੁੱਡਿਆਂ 'ਚ ਵੜੀਆਂ ਫੇਰ ਹੀ ਨਾ ਕਰ ਦੇਵਾਂ ਬੰਦ ਇਹਨਾਂ ਦੇ ਖੁੱਡੇ ਖਾਡੇ ਸਾਰੇ ਅੰਦਰ ਚੱਲ ਜਾਣ ਨਾ ਖੁੱਡਿਆਂ 'ਚ ਅਤੇ ਅੱਬੂ ਨੇ ਤੁਹਾਨੂੰ ਕਿਹਾ ਸੀ ਮਿੱਟੀ ਛੱਡ ਦੀਆਂ ਹਾਂਜੀ।